ਹਾਂਜੀ ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲੱਖੀ ਸ਼ੇਰਗਿੱਲ। Take the Oregon 99 North exit, then merge onto Oregon 126 West. ਆ ਦੇਖ ਲਓ ਆਪਾਂ ਹੁਣ ਜਮਾ ਆਪਾਂ ਸ਼ਹਿਰ ਦੇ ਵਿੱਚ ਵੜਨ ਲੱਗੇ ਹਨਾ, ਸ਼ਹਿਰ ਦੇ ਵਿੱਚ ਹੀ ਆਗੇ। ਆ ਦਿਖਾਉਂ ਹੁਣ ਤੁਹਾਨੂੰ ਕਿੱਦਾਂ ਸ਼ਹਿਰ ਦਾ ਜਿਹੜਾ ਡਾਊਨਟਾਊਨ ਏਰੀਆ ਹੁੰਦਾ ਉਹਦੇ ਵਿੱਚ ਦੀ ਟਰੱਕ ਲੈ ਕੇ ਲੰਘਦਾ। ਇਹ ਟ੍ਰੈਫਿਕ ਹੁੰਦੀ ਆ ਨਾ, ਆਪਾਂ ਕਹ ਲਈਏ ਵੀ ਬਿਜੀ ਏਰੀਆ ਹੁੰਦਾ। Continue on Oregon 99 North for 1 mile. ਆ ਤੁਹਾਨੂੰ ਨੈਵੀਗੇਸ਼ਨ ਬੋਲਦਾ ਸੁਣਦਾ ਹੋਣਾ ਨਾਲ, ਫੋਨ ਤੇ ਨੈਵੀਗੇਸ਼ਨ ਵੀ ਚਲਾਇਆ ਹੋਇਆ ਨਾਲ। ਅੱਜ ਸ਼ਹਿਰ 'ਚ ਬਣੀ ਹੋਈ ਆ ਸੜਕਾਂ, ਇਹ 3 ਲਾਈਨਾਂ ਬਣੀਆਂ ਹੋਈਆਂ ਨੇ। ਇਹ ਸਿਰਫ ਜਾਣ ਵਾਲੀਆਂ ਬਣੀਆਂ ਹੋਈਆਂ ਨੇ, ਨਾਲ ਦੀ ਸਟਰੀਟ ਉਧਰ ਵਾਪਸ ਜਾਣ ਵਾਲੀ ਜਿੱਦਾਂ 1 ਵੇ ਆ। ਦੇਖ ਲਓ ਤੁਸੀਂ, ਲਾਈਟਾਂ ਲੂਟਾਂ ਲੱਗੀਆਂ। ਸ਼ਾਮ ਦਾ ਮਾਹੌਲ ਆ, ਇਹ 6 ਵਜੇ ਜਿੱਦਾਂ। ਜਿਹੜੇ ਵੀਰ ਪਹਿਲੀ ਵਾਰੀ ਆਪਣੇ ਚੈਨਲ ਤੇ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ YouTube ਤੇ ਦੇਖੋਗੇ, ਤੇ ਜੇ Facebook ਤੇ ਲਾਈਕ ਤੇ ਫੋਲੋ ਜ਼ਰੂਰ ਕਰਿਓ। ਆ ਦੇਖ ਲਓ, ਮੈਂ ਟਰੱਕ ਲਈ ਜਾਂਦਾ, ਕੋਈ ਦਿੱਕਤ ਨਹੀਂ ਇੱਥੇ ਵੀ ਕੋਈ ਆ ਕੇ ਕਹਿ ਦੂਗਾ ਵੀ ਤੂੰ ਟਰੱਕ ਕਿੱਧਰ ਲਈ ਜਾਂਦਾਗਾ। ਰੂਲ ਬਹੁਤ ਵਧੀਆ ਨੇ ਇੱਥੇ ਅਮਰੀਕਾ 'ਚ। ਦੇਖ ਸਕਦੇ ਹੋ ਤੁਸੀਂ, ਰਾਤ ਨੂੰ ਵੀ ਹੁਣ ਤਾਂ ਨਾਲੇ ਸ਼ਾਮ ਦਾ ਟਾਈਮ ਹੀ ਹੋਇਆ, 6 ਵਜੇ ਆ, ਤੇ ਦਿਨੇ ਵੀ ਇੱਥੋਂ ਦੀ ਜਾਂਦੇ ਆਉਂਦੇ ਰਹਿੰਦੇ ਆ। ਇਹ ਆ ਇੱਧਰ ਵੇਅਰ ਹਾਊਸ ਆ, ਸਾਈਨ ਲੱਗਾ ਰਹਿੰਦਾ ਇੱਧਰ, ਇੱਥੋਂ ਲੱਕੜ ਚੱਕਦੇ ਹੁੰਦੇ ਸਵੇਰੇ। ਟਰੇਲਾ ਆਪਣਾ ਦਿੱਤਾ ਖੜਾ ਇੱਥੇ, ਟਰੱਕ ਇੱਥੇ ਲਾ ਲਿਆ ਪਾਰਕ। ਤੇ ਡਿਲੀਵਰੀ ਆਪਣੀ ਹੁਣ ਸਵੇਰੇ ਮਾਰਨਿੰਗ। ਆ ਰਾਹ ਚੱਲਦਾ ਜਿਵੇਂ ਉਹ ਮੂਹਰੋਂ ਗੱਡੀ ਆਉਂਦੀ ਆ। ਆਰਬੀ ਜੀ ਖੜੀ ਹੈਗੀ। ਇਹ ਕੋਈ ਇੱਥੇ ਲੱਗਦਾ ਪੱਕੀ ਖੜਾ ਗਿਆ। ਅਨਹੁੱਕ ਕੀਤੀ ਹੋਈ ਆ। ਆਹ ਟਰੱਕ ਖੜਾ, ਇਹਦੀ ਵੀ ਡਿਲੀਵਰੀ ਹੋਣੀ ਆ। ਤੇ ਆਪਾਂ ਉੱਥੇ ਇਹਨਾਂ ਨੇ ਡਿਲੀਵਰੀ ਕਰਨੀ ਆ ਬੀ ਮਾਰਟ ਵਾਲਿਆਂ ਦੀ। ਇੱਥੇ ਵੇਅਰ ਹਾਊਸ ਹੈਗਾ ਹਾਂ ਐਂਟਰਸ, ਉੱਥੇ ਆਪਣੀ ਹੋਈ ਆ ਡਿਲੀਵਰੀ। ਤੇ ਇੰਨਾ ਕੁ ਦਿਖਾਉਣਾ ਜੀ ਇਹਨੂੰ। ਐਂ ਰਾਤ ਨੂੰ ਆ ਕੇ ਦਾ ਲਾਗੇ ਐਂ ਖੜ ਜਾਈਦਾ ਸੜਕ ਤੇ ਜਿੱਥੇ ਲਾਉਣਾ ਹੁੰਦਾ ਲੋਡ, ਤੇ ਸਵੇਰੇ ਉੱਠ ਕੇ ਅਗਲੇ ਦੇ ਵਗ ਜਾਈਦਾ ਅੰਦਰ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ।